ਦਫ਼ਤਰ ਦੇ ਵਿੱਚ ਵੀ ਬਹੁਤ ਸਾਰੇ ਲੋਕ ਆ ਰਹੇ ਨੇ ਇਸ ਤਰ੍ਹਾਂ ਦੇ ਜਿਹੜੇ ਬਿਜਲੀ ਦੇ ਬਿੱਲਾਂ ਤੋਂ ਪੀੜਿਤ ਨੇ। ਵੈਸੇ ਤਾਂ ਬਿਜਲੀ ਅੰਦੋਲਨ ਅਸੀਂ ਸਾਰੇ ਪੰਜਾਬ 'ਚ ਚਲਾਇਆ ਹੋਇਆ। ਅੱਜ ਵੀ ਸਾਡੇ ਵਲੰਟੀਅਰ, ਸਾਡੇ ਅਹੁਦੇਦਾਰ, ਸਾਡੇ ਜਿੰਨੇ ਵੀ ਜ਼ਿਲ੍ਹਾ ਪ੍ਰਧਾਨ ਜਾਂ ਕੋਈ ਵੀ ਅਹੁਦੇ 'ਤੇ ਨੇ, ਉਹ ਪਿੰਡਾਂ 'ਚ ਜਾਣਗੇ, ਜਾ ਰਹੇ ਨੇ ਪਿੰਡਾਂ 'ਚ, ਔਰ ਲੋਕ ਜਿਹੜੇ ਨੇ ਉਹ ਆਪਣੇ ਬਹੁਤ ਵੱਡੇ ਵੱਡੇ ਲੰਬੇ ਲੰਬੇ ਭਾਰੀ ਭਾਰੀ ਰਕਮ ਦੇ ਬਿੱਲ ਦਿਖਾ ਰਹੇ ਨੇ। ਦਫ਼ਤਰ ਦੇ ਵਿੱਚ ਵੀ ਬਹੁਤ ਸਾਰੇ ਲੋਕ ਇਹੋ ਜਿਹੇ ਆ ਰਹੇ ਨੇ ਕਿ ਸਾਡੇ ਬਿੱਲਾਂ ਬਾਰੇ ਵੀ ਕੋਈ, ਜਿਹੜੀ ਕਲੋਨੀਆਂ 'ਚੋਂ ਜਾਂ ਜਿਹੜੇ ਆਮ ਕਿਤੇ ਗਰੀਬ ਬਸਤੀਆਂ 'ਚ ਰਹਿੰਦੇ ਨੇ ਉਹਨਾਂ 'ਚੋਂ ਆਏ ਨੇ, ਇਹਨਾਂ 'ਚੋਂ ਕੁਛ ਨਾ ਗੱਲ ਕਰਦੇ। ਮੇਰਾ ਪਿੰਡ ਖੇਤਲਾ ਜੀ, ਦਿੜਵੇ ਹਲਕੇ 'ਚ ਪੈਂਦਾ ਜੀ। ਉੱਥੇ ਗਰੀਬ ਪਰਿਵਾਰਾਂ ਨੂੰ ਐਸ ਸੀ ਕੈਟਾਗਰੀ ਨੂੰ ਜਿਹਦੇ ਦੋ ਬਲਬ ਇੱਕ ਪੱਖਾ ਜਾਂ ਇੱਕ ਬਲਬ ਇੱਕ ਪੱਖਾ, ਉਹਨਾਂ ਨੂੰ 10,000 ਜਾਂ 11,000 ਰੁਪਇਆ ਜਾਂ 4,000 ਰੁਪਇਆ ਮਹੀਨਾ ਜਾਂ 5,000 ਰੁਪਇਆ ਦੋ ਮਹੀਨਾ ਦਾ ਬਿੱਲ ਆ ਚੁੱਕਿਆ ਜੀ। ਹੁਣ ਦੱਸੋ ਉਹ ਗਰੀਬ ਪਰਿਵਾਰ ਨੇ ਕਿਵੇਂ ਭਰਨਾ? 250 ਰੁਪਏ ਦਿਹਾੜੀ ਜਾਂ 300 ਰੁਪਏ ਇੱਕ ਦਿਨ ਦੀ? ਉਹ ਵੀ ਹਰ ਰੋਜ਼ ਨਹੀਂ ਮਿਲਦੀ ਨਾ? ਉਹ ਵੀ ਹਰ ਰੋਜ਼ ਨਹੀਂ ਮਿਲਦੀ। ਹੁਣ ਦੱਸੋ ਜੀ ਕਿਵੇਂ ਭਰਨਾ? ਜਿਹੜਾ ਸੀਰੀ ਬੰਦਾ ਉਹ ਕਿਵੇਂ ਭਰੂ ਜੀ ਇੰਨਾ ਬਿੱਲ? ਦੋ ਮਹੀਨਿਆਂ ਦਾ ਬਿੱਲ ਆ ਜੀ ਇਹ, ਕਿਸੇ ਦਾ 5,000 ਆ, ਕਿਸੇ ਦਾ 7,000 ਆ, ਕਿਸੇ ਦਾ 10,000 ਹੈ। ਅਸੀਂ ਮਾਨ ਸਾਹਿਬ ਲਈ ਉਹ ਬਿੱਲ ਵੀ ਪੇਸ਼ ਕਰਾਂਗੇ ਜੀ। ਘੱਟੋ ਘੱਟ 10 ਬੰਦੇ ਨੇ ਜੀ। ਨਾਲੇ ਉਹ ਕਹਿੰਦੇ ਵੀ ਅਸੀਂ ਅਸੀਂ ਮਾਫ ਕਰ ਦਿਆਂਗੇ, ਦਿੱਲੀ 'ਚ ਅਸੀਂ 1 ਰੁਪਿਆ ਦੇ ਰਹੇ ਪਾਰਟੀ ਦਾ। ਟੋਪਰਾ ਮੋੜ ਤੋਂ ਜੀ ਮੈਂ ਹੈਗਾ, ਘੱਟੋ ਘੱਟ 35-40 ਬਿੱਲ ਸਾਡੇ ਹੈਗੇ ਨੇ ਐਸ ਸੀ ਕੈਟਾਗਰੀ ਦੇ ਵਿੱਚੋਂ, ਜਿਹੜੇ 20,000 ਤੋਂ 60,000 ਦੇ ਵਿਚਾਲੇ ਨੇ। ਅਤੇ ਜਿਨ੍ਹਾਂ ਦੇ ਤੁਸੀਂ ਜਾ ਕੇ ਦੇਖੋ ਵੀ ਇੱਕ ਕਮਰਾ, ਉਹ ਵੀ ਉਹਨਾਂ ਨੂੰ ਪਾਣੀ ਵੇਲੇ ਮੂਹਰੇ ਇੱਟਾਂ ਲਾ ਕੇ ਪਾਣੀ ਅੰਦਰੋਂ ਬਟਨ ਵਜਾਉਣਾ ਪੈਂਦਾ, ਵੀ ਇੰਨੇ ਡੂੰਘੇ ਕਮਰੇ ਨੇ ਜੀ। 200 ਉਹਨਾਂ ਨੂੰ ਵੀ ਇੰਨਾ ਇੰਨਾ ਵੱਡਾ ਬਿੱਲ ਆਇਆ ਪਿਆ ਸੁਖਰਾ ਮੋਡ ਦੇ ਵਿੱਚ, ਵੀ 20,000, 30,000, 60,000 ਤੱਕ ਬਿੱਲ ਆ ਗਿਆ। ਮਾਫੀ ਵਾਲੇ ਨੇ ਜੀ, ਸਾਰੇ ਮਾਫੀ ਵਾਲੇ, ਬਹੁਤ ਪਰੇਸ਼ਾਨ ਹੋ ਗਏ ਬਿੱਲ ਸਾਡੇ ਕੋਲੇ ਨੇ ਜੀ। ਅਸੀਂ ਇਹਨਾਂ ਤੋਂ ਲਿਸਟਾਂ ਲਵਾਂਗੇ, ਸਾਰੇ ਪੰਜਾਬ ਦੀਆਂ ਜਿਹੜੀਆਂ ਲਿਸਟਾਂ ਸਾਡੇ ਕੋਲ ਆ ਜਾਣਗੀਆਂ। ਵਿਧਾਨ ਸਭਾ 'ਚ 18 ਤਰੀਕ ਨੂੰ ਬਜਟ ਪੇਸ਼ ਕਰਨਾ ਵਿੱਤ ਮੰਤਰੀ ਪੰਜਾਬ ਨੇ, ਅਤੇ ਅਸੀਂ ਉਹਨਾਂ ਨੂੰ ਲਿਸਟਾਂ ਦਿਖਾਵਾਂਗੇ ਕਿ ਆਹ ਹਾਲਾਤ ਨੇ। ਉਹ ਕਹਿੰਦੇ ਬਿਜਲੀ ਮੁੱਦਾ ਹੀ ਹੈ ਨਹੀਂ, ਇਹ ਉਹਨਾਂ ਲਈ ਹੋ ਸਕਦਾ ਨਾ ਹੋਵੇ, ਪਰ ਆਮ ਲੋਕਾਂ ਦੇ ਘਰਾਂ 'ਚ ਜਾ ਕੇ ਤਾਂ ਦੇਖੋ ਨਾ ਕਦੇ ਕਿ ਕਿੱਡੇ ਕਿੱਡੇ ਲੰਮੇ ਬਿੱਲਾਂ ਦੀਆਂ ਜਿਹੜੀਆਂ ਲਿਸਟਾਂ ਉਹਨਾਂ ਕੋਲ ਆਈਆਂ ਪਈਆਂ ਨੇ। ਸੋ ਪੂਰੇ ਪੰਜਾਬ ਦੇ ਵਿੱਚ ਇਹ ਅੰਦੋਲਨ ਚੱਲੂਗਾ, ਔਰ ਕੋਈ ਇਹਨੂੰ ਅਸੀਂ ਪੋਲੀਟੀਕਲ ਨਹੀਂ ਕਹਿੰਦੇ, ਅਸੀਂ ਉਹਨਾਂ ਨੂੰ ਵੀ ਕਹਿੰਦੇ ਹਾਂ, ਭਾਵੇਂ ਜਿਹੜੀ ਮਰਜ਼ੀ ਪਾਰਟੀ ਨਾਲ ਸੰਬੰਧਿਤ ਨੇ, ਬਿੱਲ ਉਹਨਾਂ ਨੂੰ ਵੀ ਆਏ ਹੋਣੇ ਬਹੁਤ ਜ਼ਿਆਦਾ, ਅਤੇ ਉਹ ਵੀ ਸਾਡਾ ਸਹਿਯੋਗ ਦੇਣ। ਜੇ ਕੱਲ੍ਹ ਨੂੰ ਬਿਜਲੀ ਦੀਆਂ ਦਰਾਂ ਘੱਟਦੀਆਂ ਨੇ ਜਾਂ ਮਾਫ਼ ਹੁੰਦੀ ਹੈ ਉਹਦੇ 'ਚੋਂ, ਜਿੰਨੇ ਮਰਜ਼ੀ ਪਰਸੈਂਟ ਮਾਫ਼ ਕਰੇ ਗੌਰਮੈਂਟ, ਉਦੋਂ ਉਹਨਾਂ ਦੀ ਮਰਜ਼ੀ ਇੱਕ ਫੈਸਲਾ ਲੈਣਗੇ, ਤਾਂ ਉਹ ਸਾਰਿਆਂ ਦੀ ਮਾਫ਼ ਹੋਊਗਾ। ਕੋਈ ਇਹ ਨਹੀਂ ਹੈਗਾ ਕਿ ਇਕੱਲੇ ਆਮ ਆਦਮੀ ਪਾਰਟੀਆਂ ਦਾ ਮਾਫ਼ ਹੋਊਗਾ ਜਾਂ ਉਹਨਾਂ ਦੀਆਂ ਦਰਾਂ ਘਟਣਗੀਆਂ। ਤੋ ਇਹ ਤਾਂ ਲੋਕ ਅੰਦੋਲਨ ਹੈ, ਜਨ ਅੰਦੋਲਨ ਹੈ। ਸੋ ਅਸੀਂ ਆਹ ਜਿਹੜੀਆਂ ਲੋਕ ਜਿਹੜੇ ਆ ਲੈ ਕੇ ਆ ਰਹੇ ਨੇ ਆਪਣੇ ਆਪਣੇ ਗ੍ਰੀਵੈਂਸਿਸ, ਆਪਣੇ ਆਪਣੇ ਸ਼ਿਕਾਇਤਾਂ ਸ਼ਿਕਵੇ ਸਰਕਾਰਾਂ ਨਾਲ, ਅਸੀਂ ਸਰਕਾਰਾਂ ਤੱਕ ਪਹੁੰਚਾਵਾਂਗੇ। ਵਿਧਾਨ ਸਭਾ 'ਚ ਮੈਂ ਵੀ ਜਾਊਂਗਾ, ਮੈਂ ਖੁਦ ਜਾ ਕੇ ਦੇਖ ਕੇ ਆਊਂਗਾ ਬਜਟ ਦੇ ਵਿੱਚ ਕੀ ਰੱਖ ਰਹੇ ਨੇ। ਜੇ ਤਾਂ ਉਹਨਾਂ ਨੇ ਸਬਸਿਡੀ ਰੱਖੀ ਬਿਜਲੀ ਵਾਸਤੇ ਦਿੱਲੀ ਵਾਂਗੂ, ਤਾਂ ਠੀਕ ਹੈ, ਅਦਰਵਾਈਜ਼ ਫਿਰ ਇਸ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ, ਅਤੇ ਆਉਣ ਵਾਲੇ ਦਿਨਾਂ 'ਚ ਅਲੱਗ ਜਿਹੜਾ ਤੁਹਾਨੂੰ ਪ੍ਰੋਗਰਾਮ ਬਣਾ ਕੇ ਦੇਵਾਂਗੇ।